सारे सुनने वाले दोस्तां बुजुर्गां ते मेहरबानां नूं सुल्तानी स्टूडियो दी तरफों नज़ीर सुल्तानी दा सलाम ते सुल्तानी स्टूडियो पेश करदे ने सादक पट्टी बाग मोड़ वाले दोस्तों बरे सगीर पाक को हिंद विच इस्लाम फैलाउण विच औलिया अल्लाह दा बड़ा करतार है। अज असीं तुहानूं दसांगे कि अजमेर दे विच हज़रत ख्वाजा गरीब नवाज कदों तशरीफ लियाए ते उत्थे की हालात पैदा होए। अजमेर कुफर दा गढ़ यारो जिथे ख्वाजा गरीब नवाज आए जिथे बुतां नू लोकी पूजदे सन उथे करन अदा नमाज आए मंदर उथे बड़ा मशहूर आके उनू बुतां कोलों जी पाक करदे आना सागर दे कोलो आन बैठे पांच वक्त ओथे वुजू करदे लगे कहन हिंदू बाबा कौन तुसी हाय कौन तुसी असी बेच तलाब नहामने असी कर इशनान जी बेच सागर पिछा असी गुनाह तो छुड़ावने तुसी गंदा करो ना पानी साडा असी पूजा एदी दिन रात करिए साडे बुत मंदिर च ढेर सारे असी दम ओना दा यार भरिए विच कई हजार गुलाम एते जेड़े दस दे केड़ा भगवान है जी केड़ा वंड दा पुत्र थिया एते केड़ा रख दा सुखी जान है जी मंदर आके राजे नाल राणियां भी पूरी कर देने मनोकामना जी असी गैरा नू वेथे नहीं आउन देंदे असी करिए ओना दा सामना जी अगों कहिंदे गरीब नवाज एथे बुत पत्थरां दे की देव देने ओथे आप बेजान हैन मुर्दा ना सुनदे ते ना ओ वेख देने तुसी करो खुदा दी यार पूजा है यार पूजा जेड़ा रब है कुल जहान दा जी ओ वारस अंबरा तारियां दा धरती कुल जहान मुकान दा जी आया अरब दे विच एक नबी जेड़ा रब दी गल सुनाम दाए रब दित्ती ओनू तौफीक एनी कोटे चन दे करके वहाम दाए छड़ो बुत्ता नू पूजना पढ़ो कलमा जेड़ा आखरी नबी फरमाम दाए कहिंदे राजे नू जाके हिंदू सारे बाबा बुत्ता तो दूर हटाम दाए। ख्वाजा गरीब नवाज जदों हिंदुस्तान तशरीफ लियाए ते उस वेले अजमेर दे विच पृथ्वी राज चौहान दा राज सी ते अजमेर विच एक बहुत वड्डा मंदिर सी जिदे विच राजे ते राणियां इबादत करदे सन। मंदिर विच बहुत सारे भगवान रखे सन, हजारां दी तादाद विच नौकर मंदिर दी नौकरी करदे सन। मंदिर दे आस पास दे पिंडां दी जमीन भी मंदिर दे नां सी। इन्हां जमीनां तों आउण वाली आमदनी मंदिर ते खर्च कीती जांदी सी ते मंदिर विच इन्ने को दीवे बाले जांदे सन भई एक रात विच ही दीवे बालण लई 3.5 मण तेल लगदा सी। मंदिर दे नाल एक बहुत वड्डा तालाब सी जिहदा नां अना सागर सी। हिंदू धर्म दे लोग इहदे पाणी नूं बड़ा पवित्र समझदे सन। उहनां दा ख्याल सी भई तालाब दे विच नहा के उन्हां दे सारे गुनाह साफ हो जांदे ने।
ਖਾਜਾ ਗਰੀਬ ਨਵਾਜ਼ ਤੇ ਉਹਨਾਂ ਦੇ ਮੁਰੀਦਾਂ ਨੇ ਆ ਕੇ ਤਲਾਅ ਤੋਂ ਕੁਝ ਦੂਰ ਡੇਰਾ ਲਾ ਲਿਆ। ਜਦੋਂ ਅਸਰ ਦਾ ਵੇਲਾ ਹੋਇਆ ਤੇ ਖਾਜਾ ਗਰੀਬ ਨਵਾਜ਼ ਨੇ ਹਜ਼ਰਤ ਕੁਤਬਉਦੀਨ ਰਹਿਮਤੁੱਲਾ ਅਲੈਹ ਨੂੰ ਆਖਿਆ, ਅਜ਼ਾਨ ਦਾ ਵੇਲਾ ਹੋ ਗਿਆ ਏ ਤੇ ਤੁਸੀਂ ਅਜ਼ਾਨ ਦਿਓ। ਜਦੋਂ ਉਹਨਾਂ ਨੇ ਅਜ਼ਾਨ ਦਿੱਤੀ ਤੇ ਕੁਫਰ ਦੀ ਉਸ ਧਰਤੀ ਉੱਤੇ ਜਿੱਥੇ ਅੱਲਾਹ ਤੇ ਅੱਲਾਹ ਦੇ ਰਸੂਲ ਦਾ ਨਾਂ ਲੈਣ ਵਾਲਾ ਕੋਈ ਨਹੀਂ ਸੀ, ਪਹਿਲੀ ਵਾਰੀ ਹੱਕ ਦਾ ਕਲਮਾ ਬੁਲੰਦ ਹੋਇਆ। ਅਜ਼ਾਨ ਦੀ ਆਵਾਜ਼ ਸੁਣ ਕੇ ਸਾਰੇ ਹਿੰਦੂ ਰਾਮ ਰਾਮ ਕਰਦੇ ਘਰਾਂ ਚੋਂ ਨਿਕਲ ਆਏ ਤੇ ਆ ਕੇ ਤਲਾਬ ਦੇ ਕੋਲ ਜਮ੍ਹਾਂ ਹੋ ਗਏ। ਖਾਜਾ ਗਰੀਬ ਨਵਾਜ਼ ਤੇ ਉਹਨਾਂ ਦੇ ਸਾਥੀਆਂ ਨੇ ਤਲਾਬ ਦੇ ਪਾਣੀ ਨਾਲ ਵਜ਼ੂ ਕੀਤਾ ਤੇ ਨਮਾਜ਼ ਅਦਾ ਕਰਨ ਲੱਗ ਪਏ। ਮਜਮੇ ਨੇ ਵੇਖਿਆ ਭਈ ਸਾਰੇ ਭਗਵਾਨ ਤੇ ਮੰਦਰ ਦੇ ਅੰਦਰ ਨੇ, ਇਹ ਬਾਹਰ ਕਿਹੜੇ ਭਗਵਾਨ ਨੂੰ ਸਜਦੇ ਕਰਦੇ ਪਏ ਨੇ। ਕਹਿੰਦੇ ਰਾਜਾ ਜੀ ਉਹਨਾਂ ਨੂੰ ਕੱਢੋ ਇੱਥੋਂ, ਸਾਡੇ ਧਰਮ ਨੂੰ ਉਹ ਖਰਾਬ ਕਰਦੇ। ਰਹਿਣਾ ਇੱਕ ਨੀ ਹਿੰਦੂ ਇਸ ਦੇਸ਼ ਅੰਦਰ, ਕੰਮ ਇੰਜ ਦਾ ਉਹ ਪੈ ਜਨਾਬ ਕਰਦੇ। ਰਾਜਾ ਦੇ ਊਂਠ ਜਿਹੜੇ ਚਰਨ ਵਾਸਤੇ ਗਏ ਸਨ ਉਹ ਵਾਪਸ ਆ ਗਏ, ਜਿੱਥੇ ਖਵਾਜਾ ਗਰੀਬ ਨਵਾਜ਼ ਤੇ ਉਹਨਾਂ ਦੇ ਸਾਥੀਆਂ ਨੇ ਡੇਰਾ ਲਾਇਆ ਸੀ ਉਹ ਜਗ੍ਹਾ ਉਹਨਾਂ ਊਂਠਾਂ ਦੇ ਬਹਿਣ ਦੀ ਸੀ। ਚਰਵਾਇਆਂ ਨੇ ਆਖਿਆ, ਬਾਬਾ ਜੀ ਆਪਣਾ ਡੰਡਾ ਡੇਰਾ ਚੁੱਕੋ, ਇਹ ਜਗ੍ਹਾ ਊਂਠਾਂ ਦੇ ਬਹਿਣ ਦੀ ਏ, ਆਪਣਾ ਮਸੱਲਾ ਚੁੱਕ ਕੇ ਕਿਤੇ ਹੋਰ ਲੈ ਜਾਓ। ਹਜ਼ਰਤ ਖਾਜਾ ਗਰੀਬ ਨਵਾਜ਼ ਰਹਿਮਤੁੱਲਾ ਅਲੈਹ ਨੇ ਆਖਿਆ, ਤੁਸੀਂ ਊਂਠ ਕਿਸੇ ਦੂਸਰੀ ਥਾਂ ਤੇ ਬਿਠਾ ਲਓ। ਉਹਨਾਂ ਨੇ ਬਦਤਮੀਜ਼ੀ ਨਾਲ ਮਸੱਲਾ ਥੱਲਿਓਂ ਖਿੱਚਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀ ਬਦਤਮੀਜ਼ੀ ਵੇਖ ਕੇ ਖਾਜਾ ਸਾਹਿਬ ਨੇ ਕੁਤਬਉਦੀਨ ਨੂੰ ਆਖਿਆ, ਇਹ ਊਂਠਾਂ ਦੇ ਬਹਿਣ ਦੀ ਥਾਂ ਏ, ਇੱਥੇ ਊਂਠ ਹੀ ਬੈਠੇ ਰਹਿਣਗੇ, ਅਸੀਂ ਮਸੱਲਾ ਕਿਸੇ ਦੂਸਰੇ ਥਾਂ ਤੇ ਲੈ ਜਾਂਦੇ ਹਾਂ। ਦੂਸਰੇ ਦਿਨ ਜਦੋਂ ਊਂਠਾਂ ਦੇ ਚਰਵਾਏ ਊਂਠਾਂ ਨੂੰ ਚਰਾਉਣ ਵਾਸਤੇ ਲੈ ਕੇ ਜਾਣ ਲੱਗੇ ਤੇ ਉਹਨਾਂ ਨੇ ਊਂਠਾਂ ਨੂੰ ਉਠਾਇਆ ਪਰ ਊਂਠ ਨਾ ਉੱਠੇ। ਉਹਨਾਂ ਬੜੀ ਕੋਸ਼ਿਸ਼ ਕੀਤੀ ਪਰ ਊਂਠ ਆਪਣੀ ਜਗ੍ਹਾ ਤੋਂ ਨਾ ਹਿੱਲੇ। ਕਹਿੰਦੇ ਹਿੰਦੂ ਆਜ਼ਾਨ ਨੀ ਚੰਗੀ ਲੱਗਦੀ, ਬੜੇ ਤੰਗ ਨੇ ਇਸ ਆਵਾਜ਼ ਤੋਂ ਜੀ। ਊਠਾਂ ਵਾਲੇ ਜਦੋਂ ਉੱਥੇ ਆਣ ਪਹੁੰਚੇ, ਉਹਨਾਂ ਆਣ ਹਟਾਇਆ ਨਮਾਜ਼ ਤੋਂ ਜੀ। ਕਹਿੰਦੇ ਬਾਬਾ ਜੀ ਟੁਰ ਜਾਓ ਇੱਥੋਂ ਪਰਾਂ, ਇੱਥੇ ਊਠਾਂ ਨੂੰ ਅਸਾਂ ਬਿਠਾਉਣਾ ਏ। ਥੱਕੇ ਆਏ ਨੇ ਊਂਠ ਇੱਥੇ ਬਹਿ ਜਾਸਨ, ਅਸਾਂ ਕੱਲ ਨੂੰ ਫੇਰ ਚਰਾਉਣਾ ਏ। ਜਦੋਂ ਤੰਗ ਕੀਤਾ ਉਹਨਾਂ ਖਾਜਾ ਤਾਈ, ਖਾਜਾ ਸਾਹਿਬ ਉੱਥੇ ਫਰਮਾਉਂਦੇ ਨੇ, ਬੈਠੇ ਰਹਿਣਗੇ ਊਂਠ ਤੇ ਸਦਾ ਯਾਰੋ, ਜਿੱਥੇ ਆ ਕੇ ਪਏ ਬਿਠਾਉਂਦੇ ਨੇ। ਜਦੋਂ ਆਏ ਚਰਾਨ ਲਈ ਊਠਾਂ ਤਾਈ, ਬੜੇ ਜ਼ੋਰ ਦੇ ਨਾਲ ਉਹ ਠਾਉਂਦੇ ਨੇ। ਉੱਠੇ ਮੂਲ ਨਾ ਊਠ ਉਸ ਤਾਓ, ਉਹ ਵੇਖ ਕੇ ਬੜਾ ਘਬਰਾਉਂਦੇ ਨੇ। ਕਹਿੰਦੇ ਬਾਬੇ ਨੇ ਆਖਿਆ ਸੀ ਕੱਲ ਯਾਰੋ, ਊਠਾਂ ਉੱਠਣਾ ਨਹੀਂ ਇਹਨਾਂ ਜਾਦੂ ਕੀਤਾ। ਭੁੱਖੇ ਕੱਲ ਦੇ ਊਠ ਬਿਮਾਰ ਹੋਸਣ, ਨਾ ਕਾ ਖਾਦਾ ਨਾ ਪਾਣੀ ਪੀਤਾ। ਉਹਨਾਂ ਨੂੰ ਯਾਦ ਆਇਆ ਵੀ ਕੱਲ ਬਾਬੇ ਨੇ ਕਿਹਾ ਸੀ ਇੱਥੇ ਹੁਣ ਊਂਠ ਹੀ ਬੈਠੇ ਰਹਿਣਗੇ, ਲੱਗਦਾ ਏ ਇਹਨਾਂ ਨੇ ਊਂਠਾਂ ਤੇ ਕੋਈ ਜਾਦੂ ਕਰ ਦਿੱਤਾ ਹੈ। ਇਹ ਗੱਲ ਉਹਨਾਂ ਨੇ ਜਾ ਕੇ ਰਾਜਾ ਪ੍ਰਿਥਵੀ ਰਾਜ ਚੌਹਾਨ ਨੂੰ ਦੱਸੀ ਤੇ ਉਹਨੇ ਸੁਣਿਆ ਕੱਲਿਆ ਵੀ ਜਾ ਕੇ ਉਹਨਾਂ ਨੂੰ ਕਹੋ ਇਹਨਾਂ ਬੇਜ਼ਬਾਨਾਂ ਦਾ ਕੀ ਕਸੂਰ ਏ, ਇਹ ਭੁੱਖੇ ਮਰ ਜਾਣਗੇ, ਤੁਸੀਂ ਆਪਣਾ ਜਾਦੂ ਵਾਪਸ ਲੈ ਲਓ। ਲੱਗਾ ਕਹਿਣ ਪ੍ਰਿਥਵੀ ਰਾਜ ਉੱਤੇ, ਤੁਸੀਂ ਆਪਣਾ ਜਾਦੂ ਹਟਾਓ ਬਾਬਾ, ਨਹੀਂ ਕਸੂਰ ਕੋਈ ਬੇਜ਼ਬਾਨ ਕਰਦੇ, ਨਾ ਇਹਨਾਂ ਤੇ ਜ਼ੁਲਮ ਘੁਮਾਓ ਬਾਬਾ। ਖਾਜਾ ਸਾਹਿਬ ਉੱਥੇ ਫਰਮਾ ਦਿੱਤਾ, ਜਾਦੂਗਰ ਨਹੀਂ ਅਸੀਂ ਦਰਵੇਸ਼ ਬੰਦੇ, ਸਾਰੇ ਹੁਕਮ ਖੁਦਾ ਦਾ ਮੰਨਦੇ ਨੇ, ਮੰਨਦੇ ਨੇ ਹਏ ਮੰਨਦੇ ਨੇ, ਰਹਿਣ ਤਾਬਿਆਦਾਰ ਹਮੇਸ਼ ਬੰਦੇ। ਖਾਜਾ ਗਰੀਬ ਨਵਾਜ਼ ਨੇ ਆਖਿਆ,
असी कोई जादूगर नहीं, ये जिदे हुक्म नाल बैठे ने उदे हुक्म नाल उठ जान। जदों उन्हां चरवाया ने जाके ऊंठां नूं दोबारा उठाया ते ऊंठ झटपट उठ बैठे। इस वाके तो बाद गैर मुस्लिम लोकां दी दिलचस्पी इन्हां बजुर्गां नाल वधण लग पई। उत्थे पांच वेले अजान हुंदी ते पांच वेले नमाज। फिर एक दिन हिंदू धर्म दे पुजारियां ने राजा पृथ्वीराज चौहान अगे जाके शिकायत लाई भी ओ मुसाफर मुसलमान पांच वेले हाथ मुँह धो के अना सागर दा पानी गंदा कर देते ने ते नाले साडे भगवानां नूं बुरा भला कहिंदे ने। ओ कहिंदे ने तुसीं इन्हां पत्थरां नूं पूजदे हो, ये ते आप बेजान ने, ये तुहानूं की फायदा देणगे, तुसीं उस खुदा दी पूजा करो जिहड़ा सानूं दिसदा नहीं, मेहरबानी करके इन्हां मुसाफरां नूं इत्थों उठाया जाए। पृथ्वीराज चौहान ने ख्वाजा गरीब नवाज नूं सुनेहा कल्या, तुसीं साडे धर्म दे खिलाफ गल्लां करदे हो, बेहतर इही है तुसीं इत्थों चले जाओ, नहीं ते तुहाडे नाल चंगा सलूक नहीं कीता जाएगा। ख्वाजा गरीब नवाज ने आख्या, सारे लोकी ये पानी इस्तेमाल करते ने ते फिर साडे पानी लैण ते कद इतराज है। पृथ्वीराज कहण लगा, ये साडे धर्म दे लोक ने ते तुसी दूसरे धर्म दे हो, तुसी इत्थों कूच कर जाओ, नहीं ते तुहाडे नाल जबरदस्ती की जाएगी। ख्वाजा साहब कहण लगे, चंगा जे तुहाडी इहो ही मर्जी है ते फिर आखिरी वार सानू एक प्याला पानी लै लैण दिओ। उन्हें आख्या, चलो आखिरी वार पानी लै लो। ख्वाजा गरीब नवाज ने हजरत कुतुबुद्दीन नूं आख्या, कुतुबुद्दीन जा पानी लाया। जदों उन्होंने तालाब विचों पानी का प्याला भरिया तो सारे तालाब का पानी प्याले विच आ गया ते तालाब इंज सुक गया भई कदी इहदे विच पानी नहीं सी हुंदा। ਉਹਨਾਂ ਪਾਣੀ ਤੋਂ ਆਣ ਕੇ ਮਨਾ ਕੀਤਾ ਗਿਆ ਸੁੱਕ ਤਲਾਬ ਦਾ ਸਾਰਾ ਪਾਣੀ ਰੋਏ ਪਿੱਟੇ ਹਿੰਦੂ ਏ ਕੀ ਹੋਣ ਲੱਗਾ ਮੁੱਕ ਜਾਣੀ ਏ ਸਾਡੀ ਵੀ ਯਾਰ ਕਹਾਣੀ ਕਿਤੇ ਤਰਲੇ ਉਹਨਾਂ ਹਜ਼ਾਰ ਉੱਤੇ ਬਾਬਾ ਬਖਸ਼ੋ ਸਾਡਾ ਤਲਾਬ ਸਾਨੂੰ ਜਿਹੜਾ ਹੋਇਆ ਗਨਾਹ ਮਾਫ ਕਰੋ ਪਾਣੀ ਮੋੜ ਦਿਓ ਏ ਜਨਾਬ ਸਾਨੂੰ ਖਾਜਾ ਸਾਹਿਬ ਨੇ ਭਰੇ ਹੱਥ ਲਾਭ ਮੁੜ ਕੇ ਹੋਏ ਸਭ ਹਿੰਦੂ ਜੀ ਹੈਰਾਨ ਉੱਥੇ ਪੜ੍ਹ ਕੇ ਕਲਮਾ ਨਬੀ ਦਾ ਬੈਤ ਕੀਤੀ ਲੈ ਆਏ ਸੀ ਕਈ ਜੀ ਅਮਾਨ ਉੱਥੇ ਬੜੀ ਕੋਲ ਕਰਾਮਤ ਬੱਲੀਆਂ ਦੇ ਬੱਲੀਆਂ ਦੇ ਹਾਏ ਬੱਲੀਆਂ ਦੇ ਉੱਥੇ ਰੱਬ ਦਾ ਹੁਕਮ ਬੁਝਾ ਕਰਦੇ ਜਿਹੜਾ ਕੀਤਾ ਏ ਫਰਜ਼ ਖੁਦਾ ਸੋਹਣੇ ਉਸੇ ਫਰਜ਼ ਨੂੰ ਉਹ ਅਦਾ ਕਰਦੇ। ਤਲਾਬ ਦੇ ਥੱਲਿਓਂ ਰੇਤ ਉੱਡਣ ਲੱਗ ਪਈ। ਇਹ ਮੰਦਰ ਵੇਖ ਕੇ ਸਾਰੇ ਹਿੰਦੂ ਰੌਲਾ ਪਾਉਣ ਲੱਗ ਪਏ, ਰੋਣ ਪਿੱਟਣ ਲੱਗ ਪਏ ਵੀ ਅਸੀਂ ਹੁਣ ਕੀ ਕਰਾਂਗੇ, ਪਹਿਲਾਂ ਤਾਂ ਅਸੀਂ ਤਲਾਬ ਵਿੱਚ ਨਹਾ ਕੇ ਆਪਣੇ ਗੁਨਾਹ ਸਾਫ਼ ਕਰ ਲੈਂਦੇ ਸਾਂ, ਹੁਣ ਇਹ ਤਲਾਬ ਸੁੱਕ ਗਿਆ ਹੈ, ਇਹ ਸਾਡਾ ਕੀ ਬਣੇਗਾ। ਰਾਜਾ ਪ੍ਰਿਥਵੀ ਰਾਜ ਨੇ ਆਪਣੇ ਵਜ਼ੀਰ ਬੁਲਾਏ ਅਤੇ ਇਸ ਮਸਲੇ ਦਾ ਕੋਈ ਹੱਲ ਤਲਾਸ਼ ਕਰਨ ਦਾ ਹੁਕਮ ਦਿੱਤਾ। ਵਜ਼ੀਰਾਂ ਨੇ ਮਸ਼ਵਰਾ ਦਿੱਤਾ ਵੀ ਇਹਨਾਂ ਬਜ਼ੁਰਗਾਂ ਨਾਲ ਗੱਲਬਾਤ ਕੀਤੀ ਜਾਏ, ਜੇ ਤਾਂ ਉਹਨਾਂ ਦਾ ਕੋਈ ਜਾਇਜ਼ ਮੁਤਾਲਬਾ ਹੈ ਤਾਂ ਉਹਨੂੰ ਮੰਨ ਲਿਆ ਜਾਏ, ਨਹੀਂ ਤਾਂ ਅਜਮੇਰ ਦੀ ਰੌਣਕ ਇਸੇ ਤਲਾਬ ਨਾਲ ਸੀ। ਦੂਰ ਦੂਰ ਤੋਂ ਹਿੰਦੂ ਧਰਮ ਲੋਕ ਆ ਕੇ ਇਹਦੇ ਵਿੱਚ ਨਹਾਉਂਦੇ ਸਨ ਅਤੇ ਆਪਣੇ ਗੁਨਾਹ ਬਖਸ਼ਾਉਂਦੇ ਸਨ। ਇਹਦੇ ਸੁੱਕ ਜਾਣ ਨਾਲ ਇਹ ਮੰਦਰ ਵੀ ਵੀਰਾਨ ਹੋ ਜਾਏਗਾ। ਲੋਕਾਂ ਨੇ ਜਾ ਕੇ ਖਾਜਾ ਸਾਹਿਬ ਦਾ ਮਿੰਨ ਤਰਲਾ ਕੀਤਾ ਅਤੇ ਆਖਿਆ, ਤੁਸੀਂ ਵੀ ਪਾਣੀ ਲੈ ਲਿਆ ਕਰੋ ਪਰ ਸਾਡਾ ਸਾਗਰ ਸਾਨੂੰ ਵਾਪਸ ਕਰ ਦਿਓ। ਹਜ਼ਰਤ ਖਾਜਾ ਗਰੀਬ ਨਵਾਜ਼ ਨੇ ਕੁਤਬੁੱਦੀਨ ਰਹਿਮਤੁੱਲਾ ਅਲੈਹ ਨੂੰ ਫਰਮਾਇਆ, ਜਾਓ ਜਾ ਕੇ ਪਿਆਲੇ ਦਾ ਪਾਣੀ ਅਨਾ ਸਾਗਰ ਵਿੱਚ ਦੁਬਾਰਾ ਡੋਲ ਦਿਓ। ਜਦੋਂ ਉਹਨਾਂ ਨੇ ਪਾਣੀ ਦੁਬਾਰਾ ਅਨਾ ਸਾਗਰ ਵਿੱਚ ਪਾਇਆ ਅਤੇ ਅਨਾ ਸਾਗਰ ਦਾ ਸਾਰਾ ਪਾਣੀ ਵਾਪਸ ਆ ਗਿਆ। ਇਹ ਨਜ਼ਾਰਾ ਵੇਖ ਕੇ ਕਹਿੰਦੇ ਨੇ ਕਿ ਤਕਰੀਬਨ 32,000 ਦੇ ਨੇੜੇ ਤੇੜੇ ਲੋਕ ਮੁਸਲਮਾਨ ਹੋ ਗਏ। ਦੂਸਰੇ ਹਿੰਦੂਆਂ ਨੇ ਵੇਖਿਆ ਵੀ ਇੰਜ ਤੇ ਹਿੰਦੂ ਧਰਮ ਖਤਮ ਹੋ ਜਾਏਗਾ ਅਤੇ ਉਹਨਾਂ ਨੇ ਦੁਬਾਰਾ ਜਾ ਕੇ ਪ੍ਰਿਥਵੀ ਰਾਜ ਚੌਹਾਨ ਨੂੰ ਆਖਿਆ, ਸਾਡਾ ਤੇ ਬੇੜਾ ਗਰਕ ਹੋ ਗਿਆ, ਰਾਜਾ ਜੀ ਕੁਝ ਕਰੋ। ਰਾਜੇ ਨੇ ਮੰਦਰ ਦੇ ਸਭ ਤੋਂ ਵੱਡੇ ਪੰਡਿਤ ਜਿਹਦਾ ਨਾਂ ਰਾਮਦੇਵ ਸੀ ਉਹਨੂੰ ਬੁਲਾਇਆ ਅਤੇ ਉਹਨੂੰ ਆਖਿਆ ਵੀ ਤੇਰੇ ਕੋਲ ਬੜਾ ਇਲਮ ਹੈ ਅਤੇ ਤੂੰ ਜਾ ਕੇ ਇਹਨਾਂ ਬਜ਼ੁਰਗਾਂ ਨਾਲ ਮੁਨਾਜ਼ਰਾ ਕਰ। ਰਾਮਦੇਵ ਨੇ ਆਖਿਆ, ਇਹਨਾਂ ਨੂੰ ਹਰਾਉਣਾ ਮੇਰੇ ਖੱਬੇ ਹੱਥ ਦਾ ਕੰਮ ਹੈ, ਮੈਂ ਹੁਣੇ ਗਿਆ ਅਤੇ ਉਹਨਾਂ ਨੂੰ ਇਸ ਸ਼ਹਿਰ 'ਚੋਂ ਕੱਢ ਕੇ ਆਇਆ।
जदों रामदेव ने जाके उल्टे सीधे सवाल करने शुरू कर दिते ते ख्वाजा साहब खामोश रहे। जदों रामदेव ने शोर मचाना शुरू किया ते ख्वाजा साहब ने हसदिया होया रामदेव वाल वेख्या ते आख्या, रामदेव मैं तेरे मथे ते नूर दियां लाटां वेख रहा वां। उन्हां दा इन्ना कहना सी कि रामदेव हजरत ख्वाजा गरीब नवाज दे पैरां ते डिग पिया ते कहण लगा, बाबा जी जिहड़े धर्म दे तुसीं हो मैनूं भी उस धर्म विच लै लो। रामदेव कलमा पढ़ के मुसलमान हो गया। तारीख दसदी है वी ख्वाजा गरीब नवाज दे हथों घट्टो घट 90,000 दे करीब लोगों ने कलमा पढ़िया ते इंज कुफर दी धरती ते इस्लाम दा नूर चमकण लग पिया। दोस्तों सानू अपने कमेंट्स विच जरूर दसना साड़ी एक आवश तुहानू किन्नी कु पसंद आई ते इहदे नाल ही सादक पट्टी शायर नज़ीर सुल्तानी ते लाला जी नू सुल्तानी स्टूडियो दी तरफों इजाजत दिओ। रब राखा, रब राखा, रब राखा।